कहो नानक करते किया बाता करते किया बाता जो हमरी बेद होती मेरे सतगुरा सा बेद तुम हर जानू आपे हम रुलते फिरते कोई बात न पूछता गुर सतगुर संग कीरे हम थपे धन धन गुर नानक जन केरा जित मिले चूके सब सोग संतापे अगम अगोचर सच साहिब मेरा नानक बोले बुलाया तेरा नानक बोले बुलाया तेरा वाहिगुरु जी का खालसा वाहिगुरु जी की फतेह। गुरु प्यारी साध संगत सतगुरु पातशाह जी की पावन पवित्र बाणी च बचन आया बिसर गई सब तात पराई जब ते साध संगत मोहे पाई ना को बैरी नहीं बेगाना सगल संग हमको बने आई जो प्रभ कीनो सो भल मान्यो ए सुमत साधु ते पाई। पर बेनती करा किन्ना दे अंदरों तात विसर गई है इत्थे तात दा अर्थ है ईरखा विसर गई सब तात पराई पराई तात पराई ईरखा अपने नाल ते बंदा ईरखा करदा ही नहीं गा ईरखा हमेशा हुंदी ही दूसरे दे नाल है पराए दे नाल है भावें सके भरा नाल किसे रिश्तेदार संबंधी नाल भी ईरखा करदा होए इन्हें उन्हूं अपना नहीं समझे पराया समझे है किसे नाल मित्रता होवे चार चफेरे हो उन्हूं इन्हें अपना समझे है बिसर गई सब तात पराई पर कदों दी बिसर गई है जब ते साध संगत मोहे पाई जदों दी मैनू साध दी संगत गुरु दी संगत मिल गई है जदों मैं सतगुर दी संगत विच आ गया और बेनती करा जेड़ा सिखिया उहदी ते किसे नाल भी ईरखा नहीं जेड़ा सिखिया उहदे किसे नाल भी द्वेष नहीं रखदा भला क्यों श्री गुरु नानक देव साहब दे दरड़ाए होए जिहड़े असूल आ उहनां दे विचों आपां अरदास च इक असूल नूं शामिल कर लिया सिख पांच मिनट अरदास करे सात मिनट दस मिनट जिन्ना चिर मर्जी अरदास करता रहे पर सजनों चेते रखियो उन्नी देर सिख अपना मस्तक धरती ते नहीं लाउंदा जिन्नी देर वह सरबत दा भला ना मंग ले। बचन पढ़े रोज आपां ये लफज जिहड़े इन्हां नूं दोहराउंदे आ नानक नाम चढ़दी कला तेरे भाणे सरबत दा भला पर माफ करियो सिख अपने दिल च झात मार के वेखे कि तू सरबत दा भला करन लग पिया सिखां दा भला करना एक पासे रहा सरबत दा भला भी कल्ले सिखां दा भला ही नहीं सारी खलकत दा सारी दुनिया दा भला करदा सिख ये गल होर चेते रखियो सिख सरबत दा भला मंगदा आपां रोज कहिंदे आ गल भी तेरे भाणे सरबत दा भला क्यों नहीं कर रहा भला उस असूल दे उत्ते क्यों नहीं चल रहा भला इस मर्यादा नूं क्यों नहीं अपने जीवन च ढाल सकिया एक वारी ते अरदास दे अखीर च सिख कहिंदा ना तेरे भाणे सरबत दा भला एक वारी अरदास दे विचकार भी जिहड़ा सिख आ उह मंगदा सरबत दा भला पता कदों एक पदा आउंदा अरदास दे विच प्रथमे सरबत खालसा जी की अरदास है जी सरबत खालसा जी को वाहिगुरु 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 चेत आवै चेते आवन का सदका सर्व सुख होवै ध्यान दियो सरबत खालसा जी को की चेत आवे जी वाहिगुरु इत्थे एक वारी वाहिगुरु नहीं लिखिया तीन वारी लिखिया सरबत खालसा जी को वाहिगुरु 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 चेत आवे चेत दे विच परमेश्वर का नाम जपण दे तीन ही साधन है किहड़े किहड़े मन वच कर्म जे तुद अराधे से सभे फल पाई पावन बाणी का बचन है एक जगह ते श्री गुरु तेग बहादुर साहब सच्चे पातशाह भी कहिंदे आ मन वच कर्म हर गुण नहीं गाए यह जी सोच तरो परमात्मा मैं मन करके भी तैनू नहीं आराध्या
ਬਚਨਾਂ ਕਰਕੇ ਵੀ ਤੈਨੂੰ ਨਹੀਂ ਅਰਾਧਿਆ, ਕਰਮਾਂ ਕਰਕੇ ਵੀ ਤੈਨੂੰ ਨਹੀਂ ਅਰਾਧ ਸਕਿਆ। ਤਿੰਨੇ ਹੀ ਸਾਧਨ ਹੈ, ਮਨ ਕਰਕੇ ਜਪਣਾ, ਬਚਨਾਂ ਕਰਕੇ ਜਪਣਾ ਤੇ ਕਰਮਾਂ ਕਰਕੇ ਜਪਣਾ। ਜਿਹੜੇ ਕੰਮ ਆਪਾਂ ਕਰਦੇ ਹਾਂ ਨਿੱਤ ਦੇ ਕਾਰ ਵਿਹਾਰ, ਉਹਦੇ ਵਿੱਚ ਵੀ ਰੱਬ ਦੀ ਇਬਾਦਤ ਆ, ਧਿਆਨ ਦਿਓ। ਹੁਣ ਜਦੋਂ ਤਿੰਨ ਵਾਰੀ ਸ਼ਬਦ ਆਇਆ ਨਾ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾ ਆਵੇ, ਇਹਦਾ ਮਤਲਬ ਪਤਾ ਕੀ ਜੇ? ਖਾਲਸੇ ਨੂੰ ਮਨ ਕਰਕੇ ਵੀ ਵਾਹਿਗੁਰੂ ਚੇਤਾ ਆਵੇ, ਖਾਲਸੇ ਨੂੰ ਬਚਨਾ ਕਰਕੇ ਵੀ ਵਾਹਿਗੁਰੂ ਚੇਤਾ ਆਵੇ ਤੇ ਖਾਲਸੇ ਨੂੰ ਕਰਮਾਂ ਕਰਕੇ ਵੀ ਵਾਹਿਗੁਰੂ ਚੇਤਾ ਆਵੇ। ਇਹਦੇ ਮਨ ਵਿੱਚ ਵੀ ਵਾਹਿਗੁਰੂ, ਇਹਦੇ ਬਚਨਾਂ ਇਹਦੇ ਬੋਲਾਂ ਵਿੱਚ ਵੀ ਵਾਹਿਗੁਰੂ, ਜਿਹੜਾ ਕਰਮ ਕਰੇ ਉਸ ਕੰਮ ਦੇ ਵਿੱਚ ਵੀ ਵਾਹਿਗੁਰੂ। ਇੰਨਾ ਪਿਆਰ ਵਾਹਿਗੁਰੂ ਨਾਲ ਬਣ ਜੇ ਤੇਰਾ ਪਰਮੇਸ਼ਰ ਨਾਲ। ਹੁਣ ਧਿਆਨ ਦਿਓ, ਵਾਹਿਗੁਰੂ ਚਿੱਤ ਕਿਹਨੂੰ ਆਇਆ? ਖਾਲਸੇ ਨੂੰ ਆਇਆ ਨਾ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ, ਵਾਹਿਗੁਰੂ ਚਿੱਤ ਆਇਆ ਖਾਲਸੇ ਨੂੰ, ਪਰ ਇਹਦਾ ਫਲ ਕਿਹਨੂੰ ਮਿਲੇ? ਜੇ ਵਾਹਿਗੁਰੂ ਚਿੱਤ ਖਾਲਸੇ ਨੂੰ ਆਇਆ ਤੇ ਫਲ ਵੀ ਤੇ ਖਾਲਸੇ ਨੂੰ ਮਿਲਣਾ ਚਾਹੀਦਾ। ਕਹਿੰਦੇ ਨਹੀਂ। ਵੇਖੋ ਸੱਜਣੋ, ਭਾਵੇਂ ਵਿਦਵਾਨਾਂ ਨੇ ਇਹਦੇ ਹੋਰ ਅਰਥ ਵੀ ਕੀਤੇ ਆ, ਪਰ ਦਾਸ ਬੇਨਤੀ ਕਰਨ ਲੱਗਾ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ, ਚਿੱਤ ਆਵਣ ਕਾ ਸਦਕਾ, ਉਹ ਜਿਹੜਾ ਵਾਹਿਗੁਰੂ ਚਿੱਤ ਆਇਆ ਨਾ ਉਹਦਾ ਸਦਕਾ, ਉਹਦੀ ਬਦੌਲਤ ਸਰਬ ਸੁੱਖ ਹੋਵੇ, ਸਾਰੇ ਦੇ ਸਾਰੇ ਸੰਸਾਰ ਨੂੰ ਸੁੱਖ ਮਿਲੇ, ਸਾਰਿਆਂ ਨੂੰ ਸੁੱਖ ਮਿਲੇ। ਕਈਆਂ ਵਿਦਵਾਨਾਂ ਨੇ ਇਹਦਾ ਅਰਥ ਕੀਤਾ ਸਰਬ ਸੁੱਖ ਹੋਵੇ, ਵੀ ਸਾਰੇ ਦੇ ਸਾਰੇ ਖਾਲਸੇ ਨੂੰ ਸੁੱਖ ਮਿਲਣ। ਖਾਲਸਾ ਜਿਹੜਾ ਉਹ ਤੇ ਮਾਲਕ ਦੀ ਰਜ਼ਾ ਵਿੱਚ ਰਾਜੀ, ਉਹ ਤੇ ਕਹਿੰਦਾ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਖਾਲਸਾ ਤੇ ਕਹਿੰਦਾ ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਖਾਲਸਾ ਤੇ ਕਹਿੰਦਾ ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦੇ ਤਾਂ ਛੋੜ ਨਾ ਜਾਈ। ਚਿੱਤ ਆਵਣ ਕਾ ਸਦਕਾ ਸਰਬ ਸੁੱਖ ਹੋਵੇ, ਸਾਰੇ ਸੰਸਾਰ ਨੂੰ ਸੁੱਖ ਮਿਲੇ। ਨਾਮ ਖਾਲਸਾ ਜਪੇ, ਨਾਮ ਗੁਰੂ ਕੇ ਸਿੱਖ ਜਪਣ, ਵਾਹਿਗੁਰੂ ਵਾਹਿਗੁਰੂ ਗੁਰੂ ਕੇ ਸਿੱਖ ਜਪਣ, ਪਰ ਪਤਾ ਕੀ ਆਖਿਆ ਜੀ? ਇਹਦਾ ਫਲ ਸਾਰੇ ਸੰਸਾਰ ਨੂੰ ਮਿਲੇ, ਸਾਰੀ ਦੁਨੀਆਂ ਦੇ ਉੱਤੇ ਸੁੱਖ ਹੋਵੇ। ਵੇਖੋ ਗੁਰੂ ਨਾਨਕ ਦੇ ਘਰ ਦੇ ਅਸੂਲ, ਆ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਇਹਨਾਂ ਦਿਨਾਂ 'ਚ ਆਪਾਂ ਪ੍ਰਕਾਸ਼ ਦਿਹਾੜਾ ਮਨਾਇਆ, ਆਗਮਨ ਪੁਰਬ। ਪਤਾ ਕੀ ਆਖਿਆ ਗੁਰੂ ਨਾਨਕ ਦੇਵ ਪਾਤਸ਼ਾਹ ਨੇ? ਹਰ ਬੰਦਾ ਆਪਣੇ ਟੱਬਰ ਬਾਰੇ ਸੋਚਦਾ, ਹਰ ਬੰਦਾ ਆਪਣੇ ਪਰਿਵਾਰ ਧੀਆਂ ਪੁੱਤਾਂ ਤੱਕ ਹੀ ਸੋਚਦਾ ਵਾ, ਵੱਧ ਤੋਂ ਵੱਧ ਕੋਈ ਸੋਚੇਗਾ ਆਪਣੇ ਭੈਣ ਭਰਾ ਕਿਸੇ ਰਿਸ਼ਤੇਦਾਰ ਤੱਕ ਸੋਚ ਲਏਗਾ। ਪਰ ਸ੍ਰੀ ਗੁਰੂ ਨਾਨਕ ਦੇ ਘਰ ਦਾ ਅਸੂਲ ਕੀ ਆ? ਜਗਤ ਜਲੰਦਾ ਰੱਖ ਲੈ। ਗੁਰੂ ਨਾਨਕ ਦਾ ਘਰ, ਆ ਜੇ ਗੁਰੂ ਦੀ ਸਿੱਖੀ, ਏਦਾਂ ਕਹਿੰਦਾ ਜੇ ਸਿੱਖ। ਕਹਿੰਦਾ ਪਾਤਸ਼ਾਹ ਸਾਰਾ ਜਗਤ ਜਲ ਰਿਹਾ ਵਾ, ਸਾਰੀ ਦੁਨੀਆਂ ਪਾਪਾਂ ਦੀ ਅੱਗ 'ਚ ਸੜ ਰਹੀ ਆ, ਸਾਰਾ ਸੰਸਾਰ ਦੁੱਖਾਂ ਵਿੱਚ ਮੱਚਦਾ ਪਿਆ ਵਾ, ਇਸ ਜਗਤ ਜਲੰਦੇ ਨੂੰ ਜਲਦੇ ਹੋਏ ਸੜਦੇ ਹੋਏ ਜਗਤ ਨੂੰ ਆਪਣੀ ਕਿਰਪਾ ਧਾਰ ਕੇ ਰੱਖ ਲਾ। ਮਤਲਬ ਸਾਰਿਆਂ 'ਤੇ ਕਿਰਪਾ ਕਰਨਾ, ਫਿਰ ਸਾਰਿਆਂ 'ਤੇ ਬਖਸ਼ਿਸ਼ ਕਰ, ਕਿਸੇ ਇੱਕ ਵਾਸਤੇ ਥੋੜ੍ਹੀ ਆਖਿਆ, ਜਗਤ ਸਾਰੇ ਸੰਸਾਰ ਲਈ ਆਖਿਆ। ਕਿਉਂ ਭਲਾ? ਕਿਉਂਕਿ ਮੈਂ ਪਿਛਲੇ ਦਿਨਾਂ ਤੋਂ ਬੇਨਤੀ ਕਰ ਰਿਹਾ, ਜਾਹਰ ਪੀਰ ਜਗਤ ਗੁਰ ਬਾਬਾ, ਜੇ ਉਹ ਸਾਰੇ ਜਗਤ ਦਾ ਗੁਰੂ ਤੇ ਜਗਤ ਦਾ ਬਾਬਾ ਤੇ ਸਾਰੇ ਜਗਤ ਦਾ ਪੀਰ ਆ, ਤੇ ਸੁੱਖ ਕਿਹਦੀ ਕਿਹਦੀ ਮੰਗਣੇ ਉਹਨੇ? ਫਿਰ ਆਪਣਿਆਂ ਦੀ, ਉਹਦਾ ਤੇ ਸਾਰਾ ਸੰਸਾਰ ਹੀ ਆਪਣਾ ਹੈ। ਗੁਰੂ ਨਾਨਕ ਦਾ ਤੇ ਸਾਰਾ ਜਗਤ ਹੀ ਆਪਣਾ। ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਏ, ਮੰਦਾ ਕਿਸ ਨੂੰ ਆਖੀਐ ਜਾਂ ਤਿਸ ਬਿਨ ਕੋਈ ਨਾ ਹੈ, ਉਹ ਤੇ ਜਗਤ ਹੀ ਉਹਦਾ। ਇੱਕ ਫਿੱਕਾ ਨਾ ਗਾ ਲਾਏ ਸਭਨਾ ਮੈਂ ਸੱਚਾ ਧਣੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ, ਹਿੰਦੂ ਤੁਰਕ ਕੋ ਰਾਫ ਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੇ ਇੱਕ ਹੈ ਪਹਿਚਾਨ ਬੋ। ਗੁਰੂ ਨਾਨਕ ਦਾ ਘਰ ਵੇਖਿਓ, ਜਿਹੜੇ ਗੁਰੂ ਦਾ ਦਿਹਾੜਾ ਮਨਾਇਆ ਆਪਾਂ ਪਿੱਛੇ, ਧੰਨ ਗੁਰੂ ਨਾਨਕ ਦੇਵ ਮਹਾਰਾਜ, ਸਾਰੇ ਦਾ ਸਾਰਾ ਜਗਤ ਆਪਣਾ। ਫਰੀਦਾ ਖਾਲਕ ਖਲਕ ਮੈਂ ਖਲਕ ਵਸੇ ਰੱਬ ਮਾਏ, ਖਲਕਤ ਵਿੱਚ ਰੱਬ ਵੱਸਦਾ ਵਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਹੁਣ ਵੇਖਿਓ ਜੋਤ ਗੁਰੂ ਨਾਨਕ ਦੀ ਦਸਵੇਂ ਜਾਮੇ 'ਚ ਜਾ ਕੇ ਉਹ ਕੀ ਕਹਿੰਦੇ। ਦਸ਼ਮੇਸ਼ ਪਿਤਾ ਨੇ ਔਰੰਗਜ਼ੇਬ ਨੂੰ ਇੱਕ ਗੱਲ ਆਖੀ ਸੀ, ਹਿੰਦੁਸਤਾਨ ਦੇ ਬਾਦਸ਼ਾਹ ਨੂੰ ਮਹਾਰਾਜ ਨੇ ਆਖਿਆ, ਔਰੰਗਜ਼ੇਬ ਇਹ ਠੀਕ ਹੈ ਤੂੰ ਪੰਜ ਨਮਾਜ਼ਾਂ ਪੜ੍ਹਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਤੂੰ ਪੰਜ ਵੇਲੇ ਦਾ ਨਮਾਜ਼ੀ ਹੈ, ਤੂੰ ਨਿਆਜ਼ੀ ਹੈ, ਤੂੰ ਰੋਜੇ ਵੀ ਰੱਖਦਾ, ਨਿਆਜ਼ ਵੀ ਦਿੰਦਾ, ਨਮਾਜ਼ ਵੀ ਪੜ੍ਹਦਾ, ਮੱਕੇ ਕਦੇ ਕਦੇ ਤੂੰ ਹੱਜ ਕਰਨ ਵਾਸਤੇ ਵੀ ਜਾਂਦਾ, ਤੇਰੀਆਂ ਸਾਰੀਆਂ ਗੱਲਾਂ ਠੀਕ ਹੈ, ਆਪਣੇ ਹੱਥਾਂ ਨਾਲ ਕੁਰਾਨ ਦੀਆਂ ਆਇਤਾਂ ਵੀ ਤੂੰ ਲਿਖਦਾ, ਪਰ ਤੂੰ ਧਰਮੀ ਨਹੀਂ ਹੈ, ਧਰਮੀ ਨਹੀਂ ਗਾ ਤੂੰ। ਹੈਰਾਨੀ ਵਾਲੀ ਗੱਲ ਹੀ ਹੈ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੀ ਉਹ ਜੋਤ ਦਸਵੇਂ ਜਾਮੇ 'ਚ ਜਦੋਂ ਵਰਤਦੀ ਹੈ,
ਕਦੇ ਬਾਬਰ ਸਾਹਮਣੇ ਬੈਠਾ, ਗੁਰੂ ਨਾਨਕ ਦੇ ਰੂਪ ਵਿੱਚ ਕਹਿ ਰਿਹਾ ਤੂੰ ਜਾਬਰਿਆ। ਅੱਜ ਦਸ਼ਮੇਸ਼ ਪਿਤਾ ਦਾ ਵਕਤ ਆਇਆ, ਔਰੰਗਜ਼ੇਬ ਬਾਦਸ਼ਾਹ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਭਾਵੇਂ ਪੰਜ ਨਮਾਜ਼ਾਂ ਪੜ੍ਹਦਾ ਤੂੰ, ਨਿਆਜ਼ ਦੇਨਾ, ਰੋਜੇ ਰੱਖਦਾ, ਮੱਕੇ ਹੱਜ ਕਰਨ ਵਾਸਤੇ ਜਾਂਦਾ, ਪੰਜ ਵੇਲੇ ਦਾ ਤੂੰ ਨਮਾਜ਼ੀ ਆ, ਠੀਕ ਹੈ, ਆਪਣੇ ਹੱਥਾਂ ਨਾਲ ਕੁਰਾਨ ਦੀਆਂ ਆਇਤਾਂ ਵੀ ਲਿਖਦਾ, ਪਰ ਤੂੰ ਧਰਮੀ ਨਹੀਂ ਹੈ, ਅੱਲਾ ਖੁਦਾ ਦੇ ਘਰ ਤੂੰ ਪ੍ਰਵਾਨ ਨਹੀਂ ਹੋ ਸਕਦਾ। ਤੇ ਜੇ ਤੂੰ ਪੁੱਛੇ ਕਿਉਂ, ਸੁਣ ਲਾ ਫਿਰ, ਇਹ ਸਾਰੇ ਦੇ ਸਾਰੇ ਧਰਮ ਦੇ ਕੰਮ ਤੂੰ ਕਰਦਾ ਖਾਲਕ ਨੂੰ ਖੁਸ਼ ਕਰਨ ਵਾਸਤੇ। ਖਾਲਕ ਦਾ ਅਰਥ ਹੈ ਖੁਦਾ, ਪਰਮਾਤਮਾ। ਇਹ ਸਾਰੇ ਦੇ ਸਾਰੇ ਕੰਮ ਤੂੰ ਕਰਦਾ ਖਾਲਕ ਨੂੰ, ਖੁਦਾ ਨੂੰ ਖੁਸ਼ ਕਰਨ ਵਾਸਤੇ, ਪਰ ਤੂੰ ਧਰਮੀ ਇਸ ਕਰਕੇ ਨਹੀਂ ਤੇ ਖੁਦਾ ਦੇ ਘਰ ਤੂੰ ਇਸ ਕਰਕੇ ਪ੍ਰਵਾਨ ਨਹੀਂ, ਕਿਉਂਕਿ ਤੂੰ ਖੁਦਾ ਦੀ ਬਣਾਈ ਖਲਕਤ ਦੇ ਉੱਤੇ ਜ਼ੁਲਮ ਕਰਦਾ। ਰੱਬ ਦੀ ਬਣਾਈ ਖਲਕਤ ਦੇ ਉੱਤੇ ਜ਼ੁਲਮ ਢਾਉਣਾ ਤੂੰ, ਦਸ਼ਮੇਸ਼ ਪਿਤਾ ਦੇ ਬੋਲ ਸਨ। ਪਿਆਰਿਓ, ਪਾਤਸ਼ਾਹ ਨੇ ਆਖਿਆ ਰਾਜ ਤੂੰ ਵੀ ਕਰਦਾ, ਰਾਜ ਅਸੀਂ ਵੀ ਕਰਦੇ ਹਾਂ। ਸੱਚਾ ਪਾਤਸ਼ਾਹ ਕਹਿੰਦੇ ਹੋ ਨਾ ਸਤਿਗੁਰ, ਸਤਿਗੁਰ ਸੱਚਾ ਪਾਤਸ਼ਾਹ, ਬੇਪਰਵਾਹ ਅਥਾ ਸੁਹਾਬਾ। ਪਰ ਔਰੰਗਜ਼ੇਬ ਤੂੰ ਰਾਜ ਕਰਦਾ ਲੋਕਾਂ ਦੇ ਸਰੀਰਾਂ ਤੇ, ਤੂੰ ਲੋਕਾਂ ਦੇ ਸਰੀਰਾਂ ਦੇ ਉੱਤੇ ਰਾਜ ਕਰਦਾ। ਇਹ ਸਰੀਰਾਂ ਦੇ ਉੱਤੇ ਰਾਜ ਤਲਵਾਰ ਨਾਲ ਵੀ ਕੀਤਾ ਜਾ ਸਕਦਾ, ਇਹ ਸਰੀਰਾਂ ਦੇ ਉੱਤੇ ਰਾਜ ਹਥਿਆਰਾਂ ਤੋਪਾਂ ਨਾਲ ਵੀ ਕੀਤਾ ਜਾ ਸਕਦਾ। ਕਹਿੰਦੇ ਤੂੰ ਕਰਦਾ ਲੋਕਾਂ ਦੇ ਸਰੀਰਾਂ ਤੇ ਰਾਜ, ਗੁਰੂ ਨਾਨਕ ਕਰਦਾ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ। ਸਰੀਰਾਂ ਦੇ ਉੱਤੇ, ਕਾਇਆਂ ਦੇ ਉੱਤੇ ਰਾਜ ਜ਼ਬਰ ਜ਼ੁਲਮ ਤੇ ਅਤਿਆਚਾਰ ਨਾਲ ਵੀ ਕੀਤਾ ਜਾ ਸਕਦਾ, ਪਰ ਖਲਕਤ ਦੇ ਦਿਲਾਂ ਦੇ ਉੱਤੇ ਰਾਜ ਉਹਨਾਂ ਨਾਲ ਪਿਆਰ ਕਰਕੇ ਕੀਤਾ ਜਾ ਸਕਦਾ। ਤੂੰ ਲੋਕਾਂ ਦੇ ਸਰੀਰਾਂ ਨੂੰ ਜਿੱਤਣ ਦੀ ਕੋਸ਼ਿਸ਼ ਕਰਦਾ, ਗੁਰੂ ਨਾਨਕ ਲੋਕਾਂ ਦੇ ਦਿਲ ਜਿੱਤਦਾ, ਲੋਕਾਂ ਦੇ ਦਿਲ ਜਿੱਤਦਾ, ਉਹਨੇ ਦਿਲਾਂ ਤੇ ਰਾਜ ਕੀਤਾ ਗੁਰੂ ਨਾਨਕ ਦਾ ਘਰ, ਇਸ ਕਰਕੇ ਉਹ ਸੱਚਾ ਪਾਤਸ਼ਾਹ ਵਾ। ਔਰੰਗਜ਼ੇਬ ਤੂੰ ਧਰਮੀ ਨਹੀਂ, ਕਿਉਂਕਿ ਤੂੰ ਖੁਦਾ ਦੀ ਬਣਾਈ ਖਲਕਤ ਦੇ ਉੱਤੇ ਜ਼ੁਲਮ ਢਾਉਣਾ, ਅਤਿਆਚਾਰ ਕਰਦਾ। ਤੇ ਅਤਿਆਚਾਰੀ ਬੰਦਾ ਜਿਤਨੀਆਂ ਮਰਜ਼ੀ ਨਮਾਜ਼ਾਂ ਪੜ੍ਹੇ, ਪਾਠ ਕਰੇ, ਰੋਜੇ ਰੱਖੇ, ਦਾਨ ਕਰੇ, ਪੁੰਨ ਕਰੇ, ਆਪਣੇ ਆਪ 'ਚ ਜਿਤਨਾ ਵੱਡਾ ਮਰਜ਼ੀ ਧਰਮੀ ਬਣਿਆ ਰਹੇ, ਪਰ ਜੇ ਖਲਕਤ ਦੇ ਉੱਤੇ ਜ਼ੁਲਮ ਅਤੇ ਅਤਿਆਚਾਰ ਕਰਦਾ, ਅੱਲਾ ਦੇ ਘਰ ਖੁਦਾ ਦੀ ਦਰਗਾਹ ਵਿੱਚ ਪ੍ਰਵਾਨ ਨਹੀਂ ਹੋ ਸਕਦਾ। ਤੇਰੇ ਵਾਸਤੇ ਦੋਜ਼ਕ ਦੀ ਸੜਦੀ ਹੋਈ ਅੱਗ ਹੈ, ਤੈਨੂੰ ਬਹਿਸ਼ਤ ਵਿੱਚ ਅੱਲਾ ਖੁਦਾ ਦੇ ਘਰ ਥਾਂ ਨਹੀਂ ਮਿਲ ਸਕਦੀ। ਵੇਖਿਓ ਮੇਰੇ ਕਹਿਣ ਦਾ ਭਾਵ, ਸੱਚ ਸੁਣਾਏ ਸੀ ਸੱਚ ਕੀ ਬੇਲਾ ਦੇ ਅਰਥ ਕੀ ਆ, ਇਹ ਗੁਰੂ ਨਾਨਕ ਦਾ ਘਰ ਆ। ਗੁਰੂ ਨਾਨਕ ਦੀਆਂ ਬਾਤਾਂ ਅੱਜ ਵੀ ਪੈ ਰਹੀਆਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਦੁਆਰਾ। ਔਰ ਸਿੱਖ ਸਰਬੱਤ ਦਾ ਭਲਾ, ਜਿੱਥੋਂ ਗੱਲ ਸ਼ੁਰੂ ਕੀਤੀ ਹੈ, ਸਰਬੱਤ ਦਾ ਭਲਾ ਉਸ ਦਿਨ ਸਿੱਖਾ ਕਰਨਾ ਸ਼ੁਰੂ ਕਰੇਗਾ ਜਿਸ ਦਿਨ ਸਰਬੱਤ ਦੇ ਭਲੇ ਤੋਂ ਪਹਿਲਾਂ ਤਿੰਨ ਕਹੇ ਹੋਏ ਜਿਹੜੇ ਬਚਨ ਆ ਉਹਨਾਂ 'ਤੇ ਅਮਲ ਕਰ ਲਏਗਾ। ਕਿਹੜੇ ਬਚਨ ਆ ਜੀ? ਉਹ ਰੋਜ਼ ਅਰਦਾਸ 'ਚ ਆਪਾਂ ਪੜ੍ਹਦੇ ਹਾਂ, ਰੋਜ਼ ਆਪਾਂ ਅਰਦਾਸ ਵਿੱਚ ਰਿਪੀਟ ਕਰਦੇ ਦੁਹਰਾਉਂਦੇ ਆਪਾਂ, ਕਿਹੜੇ ਬੋਲ? ਨਾਨਕ, ਹੁਣ ਬਚਨ ਧਿਆਨ ਨਾਲ ਸੁਣਿਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਛੋਟੀਆਂ ਛੋਟੀਆਂ ਪੰਕਤੀਆਂ ਦੋ ਨੇ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ 'ਚ ਨਹੀਂ ਆਉਂਦੀਆਂ, ਛੋਟੀਆਂ ਛੋਟੀਆਂ ਪੰਕਤੀਆਂ ਦੋ ਨੇ ਅਰਦਾਸ ਦੇ ਵਿੱਚ ਐਡ ਆ ਪੰਥ ਖਾਲਸੇ ਵੱਲੋਂ, ਪਰ ਇਹਦੇ 'ਚ ਚਾਰ ਬਚਨ ਆਉਂਦੇ। ਸਭ ਤੋਂ ਪਹਿਲਾਂ ਤੇਰੇ ਅੰਦਰ ਕੀ ਹੋਵੇ? ਗੁਰੂ ਨਾਨਕ ਦੇ ਅਸੂਲਾਂ ਮੁਤਾਬਕ ਕੀ? ਨਾਨਕ, ਇੱਥੇ ਰੁਕ ਕੇ ਵਿਸਰਾਮ, ਨਾਨਕ ਨਾਮ ਸਭ ਤੋਂ ਪਹਿਲਾਂ ਤੇਰੇ ਅੰਦਰ ਹੋਵੇ, ਪਰਮੇਸ਼ਰ ਦਾ ਨਾਮ। ਨਾਨਕ ਕਹਿ ਘਰ ਕੇਵਲ ਨਾਮ, ਤੇਰੇ ਅੰਦਰ ਹੋਵੇ ਪਰਮੇਸ਼ਰ ਦਾ ਨਾਮ, ਉਹਦੇ ਤੋਂ ਬਾਅਦ ਨਾਨਕ ਨਾਮ, ਤੇ ਨਾਮ ਦੁਆਰਾ ਤੇਰੇ ਅੰਦਰ ਹੋਵੇ ਚੜ੍ਹਦੀ ਕਲਾ। ਨਾਨਕ ਨਾਮ ਚੜ੍ਹਦੀ ਕਲਾ, ਪਹਿਲਾਂ ਆਇਆ ਤੇਰੇ ਅੰਦਰ ਪਰਮੇਸ਼ਰ ਦਾ ਨਾਮ, ਤੇ ਨਾਮ ਦੁਆਰਾ ਤੈਨੂੰ ਕੀ ਮਿਲ ਗਈ? ਚੜ੍ਹਦੀ ਕਲਾ। ਤੇ ਤੀਸਰਾ, ਤੇਰੇ ਭਾਣੇ, ਹੁਣ ਆ ਜਾ ਉਹਦੇ ਭਾਣੇ 'ਚ, ਹੁਣ ਆਦਾ ਆ ਜਾ ਉਹਦੀ ਰਜ਼ਾ 'ਚ। ਤੇ ਜਦੋਂ ਭਾਣੇ 'ਚ ਵੀ ਆ ਗਿਆ, ਹੁਕਮ 'ਚ ਵੀ ਆ ਗਿਆ, ਸਰਬੱਤ ਦਾ ਭਲਾ। ਹੁਣ ਸਰਬੱਤ ਦਾ ਭਲਾ ਚੌਥੇ ਨੰਬਰ 'ਤੇ ਆ। ਪਰਮੇਸ਼ਰ ਦਾ ਨਾਮ ਤੇਰੇ ਅੰਦਰ ਟਿਕਿਆ ਨਹੀਂ ਕੋਈ, ਨਾਮ ਦੁਆਰਾ ਚੜ੍ਹਦੀ ਕਲਾ ਹੋਣੀ ਸੀ, ਚੜ੍ਹਦੀ ਕਲਾ ਆਈ ਕੋਈ ਨਹੀਂ, ਮਾਲਕ ਦੇ ਭਾਣੇ ਤੇ ਰਜ਼ਾ ਵਿੱਚ ਆਇਆ ਕੋਈ ਨਹੀਂ, ਸਰਬੱਤ ਦਾ ਭਲਾ ਕਿੱਥੋਂ ਕਰ ਲਏਗਾ? ਤੂੰ ਤੇ ਆਪਣਿਆਂ ਦੀਆਂ ਪੱਗਾਂ ਲਾਉਣ ਲੱਗ ਪੈਂਦਾ, ਤੂੰ ਤੇ ਆਪਣੇ ਭੈਣ ਭਰਾ ਰਿਸ਼ਤੇਦਾਰ ਸੰਬੰਧੀਆਂ ਦਾ ਨਹੀਂ ਬਣ ਸਕਦਾ। ਸਿੱਖਾ, ਸਾਰੀ ਖਲਕਤ ਨਾਲ ਕਦੋਂ ਪਿਆਰ ਕਰੇਗਾ? ਤੂੰ ਤੇ ਸਿੱਖ ਨਾਲ ਪਿਆਰ ਕਰਕੇ ਨਹੀਂ ਰਾਜੀ। ਕਦੇ ਵਕਤ ਸੀ ਜ਼ਕਰੀਆ ਖਾਂ ਵਰਗੇ ਬੰਦੇ
ਤੇ ਨਾਦਰ ਸ਼ਾਹ ਵਰਗੇ ਆਪਸ 'ਚ ਜਦੋਂ ਵਿਚਾਰ ਵਟਾਂਦਰਾ ਤੇ ਬਾਤਾਂ ਕਰਦੇ ਸਨ, ਜ਼ਕਰੀਆ ਖਾਂ ਵਰਗੇ ਪਤਾ ਕੀ ਕਹਿੰਦੇ ਸੀ? ਕਹਿੰਦੇ ਇਹਨਾਂ ਸਿੱਖਾਂ ਦਾ ਤੇ ਖਾਲਸੇ ਦਾ ਇੱਕ ਬੜਾ ਵੱਡਾ ਗੁਣ ਆ। ਪਤਾ ਕਿਹੜਾ? ਆਹ ਸੁਣਿਓ ਬਾਤ, ਸਰਬੱਤ ਦਾ ਭਲਾ ਕਿਹੜੇ ਲੋਕ ਕਰਦੇ ਸਨ, ਕਿਹੋ ਜਿਹੇ ਸਿੱਖ ਸਨ, ਕਿਹੋ ਜਿਹੇ ਖਾਲਸੇ ਸਨ ਜਿਹੜੇ ਸਰਬੱਤ ਦਾ ਭਲਾ ਕਰਦੇ ਸੀ? ਕਹਿੰਦੇ ਆਪਸ ਮੈਂ ਪਿਆਰ ਸਭ ਰੱਖੇ। ਕੌਣ? ਗੁਰੂ ਕੇ ਸਿੱਖ, ਗੁਰੂ ਦੇ ਖਾਲਸੇ, ਗੁਰੂ ਨਾਨਕ ਨਾਮ ਲੇਵਾ ਸੰਗਤਾਂ। ਆਪਸ 'ਚ ਪਿਆਰ ਪਤਾ ਕਿੱਦਾਂ ਦਾ? ਜਿਵੇਂ ਸਕੇ ਭਰਾ ਹੋਣ, ਹੁਣ ਤੇ ਸਕਾ ਭਰਾ ਵੀ ਜਿਹੜਾ ਉਹਦੇ ਵਿੱਚ ਵੀ ਹੋ ਸਕਦਾ ਦਿਲੀ ਪਿਆਰ ਤੇ ਦਿਲੀ ਪ੍ਰੀਤ ਜਿਹੜੀ ਆ ਉਹ ਨਾ ਹੋਵੇ, ਕੇਵਲ ਧਨ ਮਾਇਆ ਪਦਾਰਥ ਉਹਨਾਂ ਨਾਲ ਪ੍ਰੀਤ, ਪਰ ਸਾਚੀ ਪ੍ਰੀਤ ਪ੍ਰਭੂ ਨਾਲ ਹੀ ਬਣਨੀ, ਇਹ ਬਿਨਸ ਜਾਣ ਵਾਲੀਆਂ ਪ੍ਰੀਤਾਂ। ਕਹਿਣ ਲੱਗੇ ਆਪਸ ਮੈਂ ਪਿਆਰ ਸਭ ਰੱਖੇ ਜੈਸ ਸਹੋਦਰ ਭਾਈ। ਸਹੋਦਰ ਭਾਈ ਦਾ ਅਰਥ ਹੁੰਦਾ ਭਾਈ ਦਾ ਅਰਥ ਭਰਾ, ਸਹੋਦਰ ਗੁਰੂ ਗ੍ਰੰਥ ਸਾਹਿਬ 'ਚ ਵੀ ਆਇਆ ਸਹਿ ਉਦਰ, ਇੱਕੋ ਉਦਰ ਤੋਂ, ਇੱਕੋ ਗਰਭ ਤੋਂ, ਮਾਂ ਤੋਂ ਪੈਦਾ ਹੋਣ ਵਾਲੇ ਦੋ ਜਣੇ ਕੌਣ ਆ? ਸਕੇ ਭਰਾ। ਜੈਸ ਸਹੋਦਰ ਭਾਈ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਾਣੀ 'ਚ ਵੀ ਬਚਨ ਵਰਤਿਆ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸਵਾਮੀ ਪਰਮੇਸ਼ਰਾ, ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ। ਸਤਿਗੁਰੂ ਮੇਰੀ ਮਾਂ ਆ, ਸਤਿਗੁਰੂ ਮੇਰਾ ਪਿਤਾ ਵਾ, ਸਤਿਗੁਰ ਮੇਰਾ ਬੰਧਪ ਰਿਸ਼ਤੇਦਾਰ ਆ, ਸਤਿਗੁਰ ਮੇਰਾ ਮਿੱਤਰ ਆ, ਗੁਰਦੇਵ ਬੰਧਪ ਸਹੋਦਰਾ, ਸਤਿਗੁਰ ਮੇਰਾ ਸਹਿ ਉਦਰ, ਸਤਿਗੁਰ ਮੇਰਾ ਸਕਾ ਭਰਾ ਵਾ। ਏਦਾਂ ਦਾ ਪਿਆਰ ਕਰਨਾ ਗੁਰੂ ਨਾਲ ਕਿ ਸਤਿਗੁਰ ਤੂੰ ਮੇਰਾ ਪਿਤਾ ਵੀ ਆ, ਸਤਿਗੁਰ ਤੂੰ ਮੇਰੀ ਮਾਂ ਵੀ ਆ, ਸਤਿਗੁਰੂ ਤੂੰ ਮੇਰਾ ਰਿਸ਼ਤੇਦਾਰ ਵੀ ਹੈ, ਸਤਿਗੁਰੂ ਤੂੰ ਮੇਰਾ ਮਿੱਤਰ ਵੀ ਹੈ ਤੇ ਤੂੰ ਮੇਰਾ ਸਕਾ ਭਰਾ ਵੀ ਹੈ। ਜ਼ਕਰੀਆ ਖਾਂ ਕਦੇ ਨਾਦਰ ਸ਼ਾਹ ਨੂੰ ਦੱਸਦਾ ਸੀ, ਕਹਿੰਦਾ ਆਪਸ ਮੈਂ ਪਿਆਰ ਸਭ ਰੱਖੈਂ। ਸਿੱਖਾਂ ਦਾ ਪਿਆਰ ਆਪਸ 'ਚ ਕਿੰਨਾ ਵਾ? ਜੈਸ ਸਹੋਦਰ ਭਾਈ, ਜਿਵੇਂ ਸਕੇ ਭਰਾ ਹੋਣ। ਪੇਖ ਸਿੰਘ ਕੋ ਸਿੰਘ ਖੁਸ਼ ਹੋਵੇ, ਇੱਕ ਸਿੰਘ ਦੂਜੇ ਸਿੰਘ ਨੂੰ ਵੇਖਦਾ ਸੀ ਖੁਸ਼ ਹੋ ਜਾਂਦਾ ਸੀ। ਪੇਖ ਸਿੰਘ ਕੋ ਸਿੰਘ ਖੁਸ਼ ਹੋਵੇ ਕਰੇ ਪ੍ਰੇਮ ਅਧਿਕਾਈ। ਅਧਿਕਾਈ ਦਾ ਅਰਥ ਹੈ ਅਧਿਕ, ਇੱਕ ਦੂਜੇ ਨਾਲੋਂ ਅਧਿਕ, ਇੱਕ ਦੂਜੇ ਨਾਲੋਂ ਵੱਧ ਪਿਆਰ ਕਰਨਾ ਚਾਹੁੰਦੇ ਸਨ। ਜੇ ਇਹਨੇ ਮੈਨੂੰ ਇੰਨਾ ਪਿਆਰ ਕੀਤਾ, ਮੈਂ ਇਹਦੇ ਨਾਲੋਂ ਕਈ ਗੁਣਾ ਵੱਧ ਪਿਆਰ ਇਹਨੂੰ ਅੱਗਿਓਂ ਦੇਣਾ ਵਾ। ਇਹ ਸਿੱਖ ਦਾ ਜੀਵਨ ਖਾਲਸੇ ਦਾ। ਹੁਣ ਬੇਨਤੀ ਸੁਣਿਓ, ਸਰਬੱਤ ਦਾ ਭਲਾ, ਗੁਰੂ ਨਾਨਕ ਦੇ ਘਰ ਦਾ ਅਸੂਲ ਆ, ਪਹਿਲਾਂ ਤੇਰੇ ਅੰਦਰ ਹੋਵੇ ਨਾਨਕ ਨਾਮ ਚੜ੍ਹਦੀ ਕਲਾ। ਨਾਮ ਦੁਆਰਾ ਪਰਮੇਸ਼ਰ ਦਾ ਨਾਮ ਤੇਰੇ ਹਿਰਦੇ 'ਚ ਹੋਵੇ, ਚੜ੍ਹਦੀ ਕਲਾ ਆ ਜੇ ਤੇਰੇ ਜੀਵਨ 'ਚ। ਕਿਹੜੀ ਚੜ੍ਹਦੀ ਕਲਾ? ਅੱਜ ਸਾਨੂੰ ਕੋਈ ਪੁੱਛੇ ਨਾ ਸੁਣਾ ਕੀ ਹਾਲ ਆ, ਆਪਾਂ ਸਹਿਜ ਸੁਭਾਏ ਕਹਿ ਤੇ ਦਿੰਦੇ ਹਾਂ ਬੜੀ ਚੜ੍ਹਦੀ ਕਲਾ ਜੀ। ਉਹੀ ਉਹ ਬੰਦਾ ਹਫ਼ਤੇ 15 ਦਿਨਾਂ ਬਾਅਦ ਫਿਰ ਮਿਲ ਪਏ ਤੇ ਉਹ ਬੰਦਾ ਪੁੱਛੇ ਸੁਣਾ ਸੱਜਣਾ ਕੀ ਹਾਲ ਆ, ਕਹਿੰਦਾ ਮਰ ਗਏ ਕੁਝ ਨਹੀਂ ਹਾਲ, ਮੈਨੂੰ ਤਾਂ ਬੁਖਾਰ ਚੜਿਆ, ਮੇਰਾ ਤਾਪ ਨਹੀਂ ਲੱਥਦਾ। ਜਿਹੜੀ 15 ਦਿਨ ਪਹਿਲਾਂ ਚੜ੍ਹਦੀ ਕਲਾ ਸੀ ਕਿੱਥੇ ਗਈ ਅੱਜ? ਅੱਜ ਕੋਈ ਸਾਨੂੰ ਪੁੱਛੇ ਸੁਣਾ ਕੀ ਹਾਲ ਆ, ਕਹਿੰਦਾ ਬੜਾ ਆਨੰਦ ਆ, ਤੇ 15-20 ਦਿਨਾਂ ਬਾਅਦ ਫਿਰ ਉਹੀ ਉਹ ਬੰਦਾ ਮਿਲੇ ਸੁਣਾ ਕੀ ਹਾਲ ਆ, ਉਹ ਕਹਿੰਦਾ ਮੈਨੂੰ ਤੇ ਆ ਵਪਾਰ ਦੇ ਵਿੱਚ ਮਾਇਆ 'ਚ ਇੰਨਾ ਘਾਟਾ ਪੈ ਗਿਆ, ਮੈਂ ਤੇ ਮਰਨ ਵਾਲਾ ਹੋ ਗਿਆ ਯਾਰ, ਬੜਾ ਘਾਟਾ ਪੈ ਗਿਆ, ਮੇਰੇ ਕੋਲ ਤੇ ਕੱਖ ਨਹੀਂ ਰਹਿ ਗਿਆ, ਰੋਣਾ ਸ਼ੁਰੂ ਕਰ ਦਿੱਤਾ। ਜਿਹੜਾ 15-20 ਦਿਨ ਪਹਿਲਾਂ ਆਨੰਦ ਸੀ, ਚੜ੍ਹਦੀ ਕਲਾ ਸੀ, ਅੱਜ ਕਿੱਥੇ ਗਈ ਉਹ? ਇਹਦਾ ਮਤਲਬ ਉਹ ਤੇਰੇ ਮੂੰਹ ਚੜਿਆ ਸੀ ਚੜ੍ਹਦੀ ਕਲਾ, ਅੰਦਰੋਂ ਚੜ੍ਹਦੀ ਕਲਾ 'ਚ ਨਹੀਂ ਸਾਂ। ਅਸਲ ਚੜ੍ਹਦੀ ਕਲਾ ਉਹ ਆ ਤੂੰ ਤੱਤੀਆਂ ਤਵੀਆਂ 'ਤੇ ਬੈਠਾ ਹੋਵੇਂ, ਤੇਰੇ ਸੀਸ ਵਿੱਚ ਗਰਮ ਰੇਤਾ ਪੈ ਰਿਹਾ ਹੋਵੇ ਤੇ ਤੈਨੂੰ ਆਣ ਕੇ ਕੋਈ ਪੁੱਛੇ ਸੁਣਾਓ ਕੀ ਹਾਲ ਆ, ਤੇ ਤੂੰ ਆਖੇ ਜੀ ਬੜਾ ਆਨੰਦ ਆ, ਬੜਾ ਆਨੰਦ ਆ। ਉਹ ਵਾ ਆਨੰਦ, ਉਹ ਆ ਚੜ੍ਹਦੀ ਕਲਾ। ਪਾਣੀ ਦੀ ਦੇਗ 'ਚ ਉਬਾਲੇ ਖਾ ਰਿਹਾ ਹੋਵੇਂ ਭਾਈ ਦਿਆਲੇ ਦੀ ਤਰ੍ਹਾਂ, ਆਰੇ ਨਾਲ ਚੀਰਿਆ ਜਾ ਰਿਹਾ ਹੋਵੇਂ ਮਤੀ ਦਾਸ ਦੀ ਤਰ੍ਹਾਂ, ਤੈਨੂੰ ਕੋਈ ਪੁੱਛੇ ਸੁਣਾ ਮਤੀ ਦਾਸ, ਸੁਣਾਓ ਭਾਈ ਦਿਆਲਾ ਜੀ ਕੀ ਹਾਲ ਆ, ਉਹ ਕਹਿੰਦੇ ਬੜਾ ਆਨੰਦ ਆ। ਜਮੂਰਾਂ ਨਾਲ ਮਾਸ ਨੋਚਿਆ ਜਾ ਰਿਹਾ ਹੋਵੇ ਬਾਬਾ ਬੰਦਾ ਸਿੰਘ ਬਹਾਦਰ ਦਾ, ਤੇ ਕੋਈ ਪੁੱਛੇ ਸੁਣਾ ਬਾਬਾ ਬੰਦਾ ਸਿੰਘ ਕੀ ਹਾਲ ਹੈ, ਕਹਿੰਦਾ ਬੜਾ ਆਨੰਦ ਆ। ਚੜ੍ਹਦੀ ਕਲਾ। ਭਾਈ ਤਾਰੂ ਸਿੰਘ ਦੇ ਸੀਸ ਤੋਂ ਖੋਪੜੀ ਲੱਥ ਗਈ ਆ, ਲੋਕ ਪੁੱਛਦੇ ਸੁਣਾ ਤਾਰੂ ਸਿੰਘ ਹੁਣ ਕੀ ਹਾਲ ਆ, ਕਹਿੰਦਾ ਚੜ੍ਹਦੀ ਕਲਾ। ਕਿਹੜੀ ਚੜ੍ਹਦੀ ਕਲਾ? ਉਹ ਕਹਿੰਦਾ ਸਿੱਖੀ ਮੇਰੇ ਕੋਲ ਆ। ਭਾਈ ਤਾਰੂ ਸਿੰਘ ਤੋਂ ਇੱਕ ਬੇਨਤੀ ਕਰਦੇ ਨਾਲ ਹੀ, ਸਰਬੱਤ ਦਾ ਭਲਾ ਚੜ੍ਹਦੀ ਕਲਾ ਤੋਂ ਬਾਅਦ ਦੀਆਂ ਗੱਲਾਂ ਵਾ ਏ। ਭਾਈ ਤਾਰੂ ਸਿੰਘ ਨੂੰ ਕਦੇ ਜ਼ਕਰੀਆ ਖਾਂ ਕਹਿੰਦਾ ਸੀ, ਜ਼ਕਰੀਆ ਖਾਂ ਕਹਿੰਦਾ ਤਾਰੂ ਸਿੰਘ ਤੈਨੂੰ ਕਿਹਾ ਵਾ ਵੀ ਆਪਣੀ ਸਿੱਖੀ ਛੱਡ ਦੇ, ਗੁਰੂ ਗੋਬਿੰਦ ਸਿੰਘ ਦੀ ਸਿੱਖੀ ਤਿਆਗ ਦੇ। ਕਹਿੰਦਾ ਸਿੱਖੀ ਨਹੀਂ ਛੱਡੀ ਜਾ ਸਕਦੀ, ਸਿੱਖੀ ਮੇਰੇ ਪ੍ਰਾਣ ਬਣ ਗਈ ਆ, ਸਿੱਖੀ ਮੇਰੀ ਜਿੰਦ ਜਾਨ ਬਣ ਗਈ ਆ, ਸਿੱਖੀ ਨਹੀਂ ਛੱਡੀ ਜਾ ਸਕਦੀ।
ਜ਼ਕਰੀਆ ਖਾਨ ਕਹਿੰਦਾ ਤਾਰੂ ਸਿਆਂ ਤੂੰ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਕਲਗੀਧਰ ਦੀ ਸਿੱਖੀ ਨਹੀਂ ਛੱਡਣੀ। ਜੇ ਅਸੀਂ ਕੋਈ ਕੈਂਚੀ ਲੈ ਕੇ ਉਸ ਤਰ੍ਹਾਂ ਲੈ ਕੇ ਤੇਰੇ ਕੇਸ ਕਤਲ ਕਰ ਦਈਏ, ਤੂੰ ਚਾਹੁੰਦਾ ਮੈਂ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣੀ ਹੈ? ਜੇ ਤੇਰੇ ਕੇਸ ਕਤਲ ਕਰ ਦਈਏ, ਮੁੰਨ ਦੀਏ ਤੇਰੇ ਕੇਸ ਫਿਰ? ਭਾਈ ਤਾਰੂ ਸਿੰਘ ਕਹਿੰਦਾ ਜ਼ਕਰੀਆ ਖਾਨ ਇਹ ਕੇਸ ਮੇਰੇ ਨਹੀਂ ਹਨ, ਇਹ ਕੇਸ ਮੇਰੇ ਨਹੀਂ ਗੇ। ਅੱਛਾ ਭਾਈ ਤਾਰੂ ਸਿੰਘ ਇਹ ਕੇਸ ਕਿਸੇ ਹੋਰ ਦੇ ਆ? ਕਹਿੰਦਾ ਹਾਂ, ਇਹ ਕੇਸ ਮੇਰੇ ਨਹੀਂ ਗੇ, ਮੈਂ ਨਹੀਂ ਇਹਨਾਂ ਕੇਸਾਂ ਦਾ ਮਾਲਕ, ਆ ਦਾੜਾ ਵਾ ਮੇਰੇ ਸਿਰ ਤੇ ਜੂੜਾ, ਮੈਂ ਇਹਦਾ ਮਾਲਕ ਨਹੀਂ ਗਾ, ਮੇਰੇ ਨਹੀਂ ਇਹ ਕੇਸ। ਕਹਿੰਦੇ ਤਾਰੂ ਸਿੰਘ ਹੱਥ ਤੇਰੇ ਆ? ਕਹਿੰਦਾ ਹਾਂਜੀ ਹੱਥ ਮੇਰੇ ਆ। ਕਹਿੰਦੇ ਪੈਰ ਤੇਰੇ ਆ? ਤਾਰੂ ਸਿੰਘ ਕਹਿੰਦਾ ਪੈਰ ਮੇਰੇ ਆ। ਆ ਨੱਕ ਅੱਖਾਂ ਤੇਰੀਆਂ ਵਾ? ਕਹਿੰਦਾ ਹਾਂ ਤੇਰੀਆਂ। ਕਹਿੰਦੇ ਫਿਰ ਕੇਸ? ਕਹਿੰਦਾ ਕੇਸ ਮੇਰੇ ਨਹੀਂ, ਇਹ ਕਿਸੇ ਦੀ ਅਮਾਨਤ ਆਏ, ਕਿਸੇ ਦੀ ਅਮਾਨਤ ਆਏ। ਕਿਸ ਦੀ ਅਮਾਨਤ ਆਏ? ਇਹ ਤੇਰੇ ਕੇਸ ਦਾੜਾ ਜਿਹੜੇ ਤੈਨੂੰ ਮਾਲਕ ਨੇ ਕੇਸ ਦਿੱਤੇ, ਕਿਹਦੀ ਅਮਾਨਤ ਆਏ? ਕਹਿੰਦਾ ਇਹ ਬਾਜਾਂ ਵਾਲੇ ਦਸ਼ਮੇਸ਼ ਪਿਤਾ ਮਾਂ ਗੁਜਰੀ ਦੇ ਲਾਲ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਅਮਾਨਤ ਆਏ, ਇਹ ਬਾਜਾਂ ਵਾਲੇ ਕਲਗੀਧਰ ਪਾਤਸ਼ਾਹ ਦੀ ਅਮਾਨਤ ਹੈ, ਮੇਰੇ ਨਹੀਂ ਹਨ। ਕੀਤਾ ਜੇ ਕਦੇ ਪਿਆਰ ਇਹੋ ਜਿਹਾ? ਜਿੰਨਾ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਉਹਨਾਂ ਦੇ ਬੋਲ ਵਾ ਜਿਹੜੇ ਚੜ੍ਹਦੀ ਕਲਾ 'ਚ ਰਹੇ, ਖੋਪੜ ਲਵਾ ਕੇ ਵੀ ਧਿਆਨ ਦਿਓ। ਤਾਰੂ ਸਿਆਂ ਇਹ ਕਿਸੇ ਦੀ ਅਮਾਨਤ ਆ? ਕਹਿੰਦਾ ਬਾਜਾਂ ਵਾਲੇ ਦੀ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਅਮਾਨਤ, ਮੇਰੇ ਨਹੀਂ ਹੈ। ਸਾਡੇ ਕੋਲ ਕੋਈ ਆਪਣੀ ਅਮਾਨਤ ਰੱਖ ਜੇ, ਦਲੀਲ ਦੇ ਤੌਰ 'ਤੇ ਸਾਰਿਆਂ ਨੂੰ ਸਮਝ ਆ ਜੇ, ਬੇਨਤੀ ਕਰਨ ਲੱਗਾ, ਸਾਡੇ ਘਰ ਕੋਈ 2-4 ਤੋਲੇ ਸੋਨਾ ਹੀ ਰੱਖ ਜੇ ਅਤੇ ਉਹ ਆਖੇ ਵੀ ਆਹ ਮੇਰੀ ਅਮਾਨਤ ਆ, ਸੰਭਾਲ ਕੇ ਰੱਖਿਓ, ਆਪਾਂ ਉਹਦਾ ਸੋਨਾ ਵੇਚ ਦਈਏ, ਪੈਸੇ ਖਾ ਜਾਈਏ ਸੋਨਾ ਵੇਚ ਕੇ ਉਹਦਾ, ਆਪਾਂ ਇਮਾਨਦਾਰ ਹੋਏ, ਉਹਦੀ ਅਮਾਨਤ ਸੰਭਾਲ ਕੇ ਨਹੀਂ ਨਾ ਰੱਖੀ। ਭਾਈ ਤਾਰੂ ਸਿੰਘ ਕਹਿੰਦਾ ਇਹ ਕੇਸ ਦਸ਼ਮੇਸ਼ ਪਿਤਾ ਦੀ ਅਮਾਨਤ ਆ, ਮੇਰੇ ਨਹੀਂ ਹਨ, ਇਹ ਨਹੀਂ ਕੱਟੇ ਜਾ ਸਕਦੇ, ਇਹਦੇ ਨਾਲ ਨਹੀਂ ਮੈਂ ਸਹਿਮਤ। ਜ਼ਕਰੀਆ ਖਾਨ ਕਹਿੰਦਾ ਤਾਰੂ ਸਿੰਘ ਫਿਰ ਹੋਰ ਗੱਲ ਸੁਣ ਇੱਕ, ਜੇ ਤੇਰੇ ਕੇਸ ਕਤਲ ਕਰ ਦਈਏ ਤਾਂ ਕੀ ਹੋਊਗਾ? ਕਹਿੰਦਾ ਮੇਰੇ ਕੋਲ ਬਾਜਾਂ ਵਾਲੇ ਦਾਤੇ ਦੀ ਸਿੱਖੀ ਨਹੀਂ ਰਹਿ ਜਾਣੀ। ਸਿੱਖੀ? ਕਹਿੰਦਾ ਮੇਰੇ ਕੋਲ ਸਿੱਖੀ ਨਾ ਰਹਿ ਗਈ ਤੇ ਸਮਝ ਲਓ ਸਿੱਖ ਮਰ ਗਿਆ। ਜੇ ਮੇਰੇ ਕੇਸ ਕਤਲ ਕਰ ਦਿੱਤੇ ਤੇ ਤਾਰੂ ਸਿੰਘ ਦੇ ਕੋਲ ਸਿੱਖੀ ਨਹੀਂ ਰਹਿ ਜਾਣੀ, ਤੇ ਜਿਸ ਦਿਨ ਮੇਰੇ ਕੋਲ ਸਿੱਖੀ ਨਾ ਰਹਿ ਗਈ ਮੈਂ ਤਾਰੂ ਸਿੰਘ ਸਮਝ ਲਓ ਮਰ ਗਿਆ ਵਾਂ। ਇੰਨਾ ਪਿਆਰ ਕਰਦਾ ਗੁਰੂ ਦੀ ਸਿੱਖੀ ਨਾਲ, ਇੰਨੀ ਪ੍ਰੀਤ ਕਰਦਾ ਸਤਿਗੁਰ ਦੀ ਸਿੱਖੀ ਨਾਲ? ਤਾਰੂ ਸਿੰਘ ਕਹਿੰਦਾ ਹਾਂ, ਇੰਨੀ ਪ੍ਰੀਤ ਕਰਦਾ, ਇੰਨਾ ਪਿਆਰ ਕਰਦਾ ਮੈਂ। ਪੁੱਛਿਆ ਤਾਰੂ ਸਿਆਂ, ਚੱਲ ਤੇਰੇ ਕੇਸ ਕਤਲ ਨਹੀਂ ਕਰਦੇ, ਜੇ ਤੇਰੇ ਕੇਸ ਕੋਈ ਕੈਂਚੀ ਲੈ ਕੇ ਉਸ ਤਰ੍ਹਾਂ ਲੈ ਕੇ ਨਹੀਂ ਕੱਟਦੇ ਅਸੀਂ, ਕਹਿੰਦੇ ਪਰ ਮੋਚੀ ਵਾਲੀ ਰੰਬੀ ਲੈ ਕੇ ਜੇ ਤੇਰੀ ਖੋਪੜੀ ਲਾ ਦਈਏ ਫਿਰ? ਤੇ ਤਾਰੂ ਸਿੰਘ ਹੱਸਣ ਲੱਗ ਪਿਆ, ਮੁਸਕਰਾ ਪਿਆ ਭਾਈ ਤਾਰੂ ਸਿੰਘ। ਪਤਾ ਕੀ ਕਹਿੰਦਾ? ਕਹਿੰਦੇ ਉਹ ਜ਼ਕਰੀਆ, ਜੇਕਰ ਕਿਤੇ ਮੋਚੀ ਵਾਲੀ ਰੰਬੀ ਲੈ ਕੇ ਮੇਰੇ ਕੇਸ ਕਤਲ ਨਹੀਂ ਪਰ ਖੋਪੜੀ ਲਾ ਦਿਓ, ਕਹਿੰਦਾ ਜੂੜਾ ਤੇ ਨਹੀਂ ਨਾ ਕੱਟਿਆ ਜਾਊਗਾ, ਜੂੜਾ ਤੇ ਸਾਬਤ ਹੀ ਰਹੂਗਾ ਨਾ। ਉਹ ਜ਼ਕਰੀਆ ਖਾਨ ਕਹਿੰਦਾ ਹਾਂ, ਤੇਰਾ ਜੂੜਾ ਸਾਬਤ ਹੀ ਰਹੂਗਾ ਪਰ ਤੂੰ ਤੇ ਮੌਤ ਦੇ ਮੂੰਹ 'ਚ ਚਲ ਜਾਣਾ, ਖੋਪੜੀ ਲਾ ਤੀ ਮੌਤ ਆ। ਭਾਈ ਤਾਰੂ ਸਿੰਘ ਕਹਿੰਦਾ ਕੇਸਾਂ ਦੀ ਬੇਦਬੀਤ ਨਹੀਂ ਹੋਊਗੀ ਨਾ? ਉਹ ਕਹਿੰਦੇ ਨਹੀਂ, ਜੂੜਾ ਰਹੇਗਾ। ਬੇਨਤੀ ਸੁਣਿਓ, ਆ ਜੇ ਚੜ੍ਹਦੀ ਕਲਾ, ਚੜ੍ਹਦੀ ਕਲਾ ਕੀ ਆ? ਉਹਦੇ ਤੋਂ ਬਾਅਦ ਉਹ ਭਾਣੇ 'ਚ ਆਏ, ਤੇਰੇ ਭਾਣੇ ਸਰਬੱਤ ਦਾ ਭਲਾ, ਰਜ਼ਾ 'ਚ ਆ ਗਏ, ਉਹ ਸਰਬੱਤ ਦਾ ਭਲਾ ਮੰਗਦੇ ਤੇ ਕਰਦੇ ਆ, ਜਿਹੜਾ ਸਿਰ ਦੇ ਉੱਤੇ ਪ੍ਰਸ਼ਾਦਿਆਂ ਦੇ ਟੋਕਰੇ ਚੁੱਕ ਚੁੱਕ ਕੇ ਭਾਈ ਤਾਰੂ ਸਿੰਘ ਗੁਰੂ ਕੇ ਸਿੱਖਾਂ ਨੂੰ, ਖਾਲਸਿਆਂ ਨੂੰ ਜਿੱਥੇ ਮਿਲਦੇ ਪ੍ਰਸ਼ਾਦੇ ਛਕਾਉਂਦਾ ਸੀ ਜਾ ਕੇ, ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ, ਇਹੋ ਹੀ ਕਸੂਰ ਸੀ ਉਹਦਾ, ਤਾਂ ਕਰਕੇ ਉਹਦੀ ਖੋਪੜੀ ਲਾਈ ਆ। ਹੁਣ ਬੇਨਤੀ ਸੁਣਿਓ, ਭਾਈ ਤਾਰੂ ਸਿੰਘ ਨੂੰ ਜ਼ਕਰੀਆ ਖਾਨ ਕਹਿੰਦਾ ਜੇ ਤੇਰੇ ਕੇਸ ਕੱਟ ਦਈਏ ਕੀ ਹੋਊਗਾ? ਕਹਿੰਦਾ ਮੇਰੇ ਕੋਲ ਸਿੱਖੀ ਨਹੀਂ ਰਹਿ ਜਾਏਗੀ, ਮੈਂ ਮਰ ਜਾਵਾਂਗਾ, ਮੇਰੇ ਕੋਲ ਸਿੱਖੀ ਨਾ ਰਹਿ ਗਈ, ਮੈਂ ਮਰ ਗਿਆ। ਤੇ ਜ਼ਕਰੀਆ ਖਾਨ ਕਹਿੰਦਾ ਜੇ ਮੋਚੀ ਵਾਲੀ ਰੰਬੀ ਲੈ ਕੇ ਤੇਰੀ ਖੋਪੜੀ ਲਾ ਦਈਏ? ਕਹਿੰਦਾ ਜੇ ਖੋਪੜੀ ਲੱਥ ਗਈ ਪਰ ਜੂੜਾ ਸਾਬਤ ਤੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਗਈ, ਜ਼ਕਰੀਆ ਖਾਨ ਫਿਰ ਤਾਰੂ ਸਿੰਘ ਨੇ ਨਹੀਂ ਮਰਨਾ, ਫਿਰ ਮੈਂ ਸਦੀਆਂ ਤੱਕ ਤੇ ਯੁੱਗਾਂ ਤੱਕ ਇਸ ਧਰਤੀ ਤੇ ਅਮਰ ਹੋ ਜਾਵਾਂਗਾ, ਅਮਰ ਹੋ ਜਾਵਾਂਗਾ, ਸਿੱਖੀ ਮੇਰੇ ਕੋਲ ਹੋਏਗੀ ਨਾ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਜਾਏਗੀ, ਮੈਂ ਅਮਰ ਹੋ ਗਿਆ। ਕਹਿੰਦਾ ਕੇਸ ਕਤਲ ਹੋ ਗਏ, ਮਰ ਗਿਆ ਤਾਰੂ ਸਿੰਘ। ਕਹਿੰਦਾ ਜੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭ ਗਈ ਤੇ ਭਾਵੇਂ ਖੋਪੜੀ ਲੱਥ ਗਈ, ਅਮਰ ਹੋ ਜਾਏਗਾ ਤਾਰੂ ਸਿੰਘ ਸਦੀਆਂ ਤੱਕ, ਅੱਜ ਅਮਰ ਜੇ ਨਾ। ਰੋਜ਼ ਅਰਦਾਸ 'ਚ ਕਹਿੰਦੇ ਹੋ, ਜਿੰਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪੜੀਆਂ ਲਵਾਈਆਂ, ਆ ਜੇ ਖੋਪੜੀਆਂ ਲਵਾਉਣ ਵਾਲੇ, ਖੋਪੜੀ ਲੱਥੀ ਆ ਸਿਰ ਤੋਂ। ਆਏ ਲੋਕ ਪੁੱਛਦੇ ਸੁਣਾ ਤਾਰੂ ਸਿੰਘ ਕੀ ਹਾਲ ਆ? ਕਹਿੰਦਾ ਚੜ੍ਹਦੀ ਕਲਾ।
ਕਿਉਂ ਚੜ੍ਹਦੀ ਕਲਾ? ਕਿਉਂਕਿ ਸਿੱਖੀ ਮੇਰੇ ਕੋਲ ਆ, ਬਾਜਾਂ ਵਾਲੇ ਦੀ ਸਿੱਖੀ ਮੇਰੇ ਪਾਸ ਆ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਦਸ਼ਮੇਸ਼ ਪਿਤਾ ਦੇ ਪੁੱਤਰ, ਮਾਂ ਗੁਜਰੀ ਜਿਹਨਾਂ ਨੂੰ ਅਦਬ ਨਾਲ ਮਾਤਾ ਗੁਜਰ ਕੌਰ ਜੀ ਵੀ ਕਹਿੰਦੇ ਆਪਾਂ, ਸਰਹੰਦ ਦੀ ਧਰਤੀ ਤੇ ਠੰਡੇ ਬੁਰਜ 'ਚ ਜਦੋਂ ਸ਼ਾਮਾਂ ਨੂੰ ਮਾਤਾ ਗੁਜਰੀ ਨੂੰ ਪਤਾ ਲੱਗ ਗਿਆ ਕੱਲ੍ਹ ਨੂੰ ਮੇਰੇ ਪੋਤਰਿਆਂ ਨੂੰ ਨੀਹਾਂ 'ਚ ਚਿਣ ਦੇਣਾ ਦੀਵਾਰ 'ਚ, ਮਾਤਾ ਨੇ ਰਾਤੀ ਕਹਿ ਦਿੱਤਾ ਸੀ, ਪੋਤਰਿਓ ਮੈਨੂੰ ਪਤਾ ਲੱਗਾ ਤੁਹਾਨੂੰ ਕੱਲ੍ਹ ਨੂੰ ਨੀਹਾਂ ਵਿੱਚ ਚਿਣ ਦੇਣਾ, ਦੀਵਾਰ 'ਚ ਚਿਣ ਦਿੱਤਾ ਜਾਣਾ। ਇਹ ਵਜ਼ੀਰ ਖਾਂ ਦਾ, ਉਹਦੇ ਕਾਜ਼ੀਆਂ ਮੁੱਲਾਂ ਦਾ ਹੁਕਮ ਆਏ, ਕੱਲ੍ਹ ਨੂੰ ਤੁਹਾਨੂੰ ਦੀਵਾਰ ਵਿੱਚ ਨੀਹਾਂ 'ਚ ਚਿਣ ਦਿੱਤਾ ਜਾਏਗਾ। ਮਾਂ ਫਿਰ ਨੀਹਾਂ 'ਚ ਚਿਣੇ ਜਾਣ ਲਈ ਵੀ ਉਹਨਾਂ ਨੂੰ ਤਿਆਰ ਕਰ ਰਹੀ, ਪੁੱਛਦੀ ਭਲਾ ਕਿੱਥੋਂ ਕੁ ਤੱਕ ਜੀਵਨ ਹੈ ਇਹਨਾਂ ਦਾ। ਜਿਹੜਾ ਛੋਟਾ ਸੀ 7 ਸਾਲ ਦਾ ਫਤਿਹ ਸਿੰਘ, ਆਹ ਸੁਣਿਓ ਗੱਲ ਹੁਣ, ਬਾਜਾਂ ਵਾਲੇ ਦੇ ਪੁੱਤ ਚੜ੍ਹਦੀ ਕਲਾ ਕੀ ਆ, ਸਰਬੱਤ ਦਾ ਭਲਾ ਕੌਣ ਕਰਦੇ ਆ। ਸਾਹਿਬਜ਼ਾਦਾ ਫਤਿਹ ਸਿੰਘ ਨੂੰ ਜਦੋਂ ਮਾਤਾ ਗੁਜਰੀ ਨੇ ਆਖਿਆ ਤੇ ਜ਼ੋਰਾਵਰ ਸਿੰਘ ਵੱਡਾ 9 ਸਾਲ ਦਾ ਕਹਿਣ ਲੱਗੇ, ਪੁੱਤਰੋ ਮੈਨੂੰ ਪਤਾ ਲੱਗਾ ਮੇਰੇ ਪੋਤਰਿਓ ਕੱਲ੍ਹ ਨੂੰ ਤੁਹਾਨੂੰ ਦੀਵਾਰਾਂ 'ਚ ਨੀਹਾਂ 'ਚ ਚਿਣ ਦੇਣਾ। ਤੇ ਛੋਟਾ ਫਤਿਹ ਸਿੰਘ ਪਤਾ ਕੀ ਕਹਿੰਦਾ? ਕਹਿੰਦਾ ਦਾਦੀ ਦਾਦੀ ਮਾਂ ਨੀਹਾਂ 'ਚ ਹੀ ਚਿਣ ਦੇਣਗੇ, ਦੀਵਾਰ 'ਚ ਹੀ ਚਿਣ ਦੇਣਗੇ, ਮਾਰ ਤਾਂ ਨਹੀਂ ਦੇਣ ਲੱਗੇ, ਮਰ ਤਾਂ ਨਹੀਂ ਜਾਵਾਂਗੇ। ਇਹਦਾ ਮਤਲਬ ਉਹਨਾਂ ਦਾ ਨੀਹਾਂ 'ਚ ਚਿਣੇ ਜਾਣਾ, ਦੀਵਾਰ ਵਿੱਚ ਚਿਣੇ ਜਾਣਾ ਕੀ ਆ? ਮੌਤ ਨਹੀਂ ਹੈ, ਉਹ ਜੁੱਗਾਂ ਤੱਕ ਸਦੀਆਂ ਤੱਕ ਇਸ ਧਰਤੀ ਤੇ ਅਮਰ ਹੋ ਜਾਣਾ ਹੈ। ਉਹ ਕਹਿੰਦੇ ਦਾਦੀ ਮਾਂ ਨੀਹਾਂ 'ਚ ਚਿਣ ਦੇਣਗੇ, ਦੀਵਾਰਾਂ 'ਚ ਚਿਣ ਦੇਣਗੇ, ਸਿਰ ਲਾ ਦੇਣਗੇ ਸਾਡੇ, ਕਤਲ ਕਰ ਦੇਣਗੇ, ਮਾਰ ਤਾਂ ਨਹੀਂ ਦੇਣਗੇ ਨਾ, ਮਰ ਤਾਂ ਨਹੀਂ ਨਾ ਚੱਲੇ ਅਸੀਂ, ਅਸੀਂ ਸਦੀਆਂ ਜੁੱਗਾਂ ਤੱਕ ਸਿੱਖੀ ਨਿਭਾ ਕੇ ਅਮਰ ਹੋ ਜਾਵਾਂਗੇ ਮਾਤਾ ਇਸ ਧਰਤੀ ਦੇ ਉੱਤੇ। ਘੁੱਟ ਕੇ ਦੋਵਾਂ ਪੋਤਿਆਂ ਨੂੰ ਸੀਨੇ ਨਾਲ ਲਾ ਲੈਂਦੀ ਸੀ ਮਾਤਾ। ਇਹ ਉਹ ਚੜ੍ਹਦੀ ਕਲਾ ਜਿਹੜੀ ਨਾਮ ਸਿਮਰਨ ਵਿੱਚ ਜੁੜ ਕੇ ਮਿਲੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਉਹ ਫਿਰ ਰਜ਼ਾ 'ਚ ਆ ਗਏ, ਹੁਕਮ 'ਚ ਆ ਗਏ, ਸਰਬੱਤ ਦਾ ਭਲਾ, ਉਹ ਸਾਰੀ ਖਲਕਤ ਦਾ ਭਲਾ ਮੰਗਦੇ ਆ ਤੇ ਉਹ ਕਹਿੰਦੇ ਆ ਅਸੀਂ ਨੀਹਾਂ 'ਚ ਆਪਣਾ ਆਪ ਚਣਾ ਜਾਵਾਂਗੇ, ਆਪਾਂ ਕੁਰਬਾਨ ਕਰ ਜਾਵਾਂਗੇ, ਅਮਰ ਹੋ ਕੇ ਸਰਦਾਰੀਆਂ ਖੁਸ਼ੀਆਂ ਖੇੜੇ ਤੇ ਰਾਜ ਭਾਗ ਖਾਲਸਾ ਜੀ ਤੇ ਗੁਰੂ ਕੇ ਸਿੱਖੋ ਤੁਹਾਡੀ ਝੋਲੀ ਵਿੱਚ ਪਾ ਜਾਵਾਂਗੇ। ਜਿਹੜੇ ਗੁਰੂ ਦੇ ਹੋ ਗਏ, ਜਿਹੜੇ ਸਤਿਗੁਰ ਦੇ ਹੋ ਗਏ, ਕਿਸੇ ਐਸੀ ਅਵਸਥਾ ਕਿਤੇ ਐਸੀ ਬਿਰਤੀ ਸਾਡੀ ਵੀ ਬਣ ਜਾਏ, ਅਸੀਂ ਵੀ ਸਹੀ ਅਰਥਾਂ 'ਚ ਪ੍ਰਭੂ ਦੇ ਨਾਮ ਸਿਮਰਨ ਵਿੱਚ ਜੁੜ ਕੇ ਵਿਸਰ ਨਾਹੀਂ ਦਾ ਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ, ਇਹੋ ਨਾਮ ਸਿਮਰਨ ਭਜਨ ਬੰਦਗੀ ਦਾ ਚਾਓ ਸਾਡੇ ਮਨ ਹਿਰਦੇ ਵਿੱਚ ਵੀ ਉਮੜ ਪਵੇ, ਸਹੀ ਅਰਥਾਂ 'ਚ ਸਿੱਖੀ ਕਮਾ ਕੇ ਅਸੀਂ ਗੁਰੂ ਦੇ ਤੇ ਗੁਰੂ ਸਾਡਾ ਹੋ ਜਾਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ, ਬਣ ਜਾਈਏ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਕਰਤੇ ਕੀਆਂ ਬਾਤਾਂ।